वेलकम टू माय यूट्यूब चैनल। ਅੱਜ ਅਸੀਂ ਟੌਪਿਕ ਕਰਨ ਜਾ ਰਹੇ ਹਾਂ ਜਿਓਮੈਟਰੀ ਦੇ ਨਾਲ ਇਹ ਰਿਲੇਟਡ ਹੈ। ਅੱਜ ਦਾ ਟੌਪਿਕ ਸਾਡਾ ਹੈ ਲਾਈਨ ਦੇ ਬਾਰੇ ਹੈ। ਲਾਈਨ ਕੀ ਹੁੰਦੀ ਹੈ ਔਰ ਲਾਈਨ ਦੀਆਂ ਟਾਈਪਸ ਕਿੰਨੀਆਂ ਨੇ ਇਸ ਦੇ ਬਾਰੇ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਵਾਟ ਇਜ਼ ਅ ਲਾਈਨ। ਲਾਈਨ ਕੀ ਹੈ? ਲਾਈਨ ਇਜ਼ ਸੈਟ ਆਫ ਪੁਆਇੰਟਸ ਵਿਚ ਐਕਸਟੈਂਡਸ ਫੋਰਐਵਰ ਇਨ ਆਪੋਜ਼ਿਟ ਡਾਇਰੈਕਸ਼ਨਸ। ਕਿ ਸਾਡੇ ਕੋਲ ਲਾਈਨ ਕੀ ਹੈ? ਪੁਆਇੰਟਸ ਦਾ ਸੈਟ ਹੈ ਜਿਸ ਨੂੰ ਅਸੀਂ ਐਕਸਟੈਂਡ ਕਰਦੇ ਹਾਂ ਇਨ ਆਪੋਜ਼ਿਟ ਡਾਇਰੈਕਸ਼ਨਸ। ਦੋਨੋਂ ਡਾਇਰੈਕਸ਼ਨ ਦੇ ਵਿੱਚ ਅਸੀਂ ਇਹਨੂੰ ਐਕਸਟੈਂਡ ਕਰ ਸਕਦੇ ਹਾਂ, दोनों पासे ਨੂੰ ਹੀ। ਇਹਦਾ ਕੋਈ ਸਟਾਰਟਿੰਗ ਜਾਂ ਐਂਡ ਪੁਆਇੰਟ ਨਹੀਂ ਹੁੰਦਾ। ਫॉर ਐਗਜ਼ਾਮਪਲ ਦੇਖੋ ਮੈਂ ਇੱਕ ਲਾਈਨ ਡਰਾ ਕੀਤੀ ਹੈ ਨਾ, ਲਾਈਨ ਦੇ ਦੋਨੋਂ ਸਾਈਡਾਂ ਤੇ ਕੀ ਹੈ? ਐਰੋ ਬਣੇ ਹੋਏ ਆ। ਇਟ ਮੀਨ ਇਹ ਦੋਨੋਂ ਪਾਸੇ ਨੂੰ ਐਕਸਟੈਂਡ ਕੀਤੀ ਜਾ ਸਕਦੀ ਆ। ਇੱਥੋਂ ਵੀ ਸ਼ੁਰੂ ਹੋਣ ਦਾ ਇਹਦਾ ਕੋਈ ਪੁਆਇੰਟ ਨਹੀਂ ਆ, ਇੱਥੇ ਦਾ ਖਤਮ ਹੋਣ ਦਾ ਕੋਈ ਪੁਆਇੰਟ ਨਹੀਂ ਹੈ। ਦੋਨੋਂ ਸਾਈਡਾਂ ਨੂੰ ਐਰੋ ਆ, ਦੈਟ ਮੀਨਸ ਦੋਨੋਂ ਸਾਈਡਸ ਨੂੰ ਅਸੀਂ ਇਹਨੂੰ ਐਕਸਟੈਂਡ ਕਰ ਸਕਦੇ ਹਾਂ। ਔਰ ਇਸ ਲਾਈਨ ਦਾ ਨਾਮ ਹੈ ਕੀ ਰੱਖਿਆ? GH ਲਾਈਨ। ਹੁਣ ਅਸੀਂ ਇਹਨੂੰ ਰੀਡ ਕਿੱਦਾਂ ਕਰਦੇ ਹਾਂ ਤੇ ਇਸ ਨੂੰ ਰਾਈਟ ਕਿੱਦਾਂ ਕਰਦੇ ਹਾਂ ਨਾ? ਕਿੱਦਾਂ ਰੀਡ ਕਰਦੇ ਹਾਂ? ਇਹ ਕੀ ਆ? ਲਾਈਨ GH ਕਹਿ ਸਕਦੇ ਹਾਂ ਜਾਂ ਇਹਨੂੰ ਲਾਈਨ HG ਵੀ ਕਹਿ ਸਕਦੇ ਹਾਂ। ਦੋਨੋਂ ਸਾਈਡ ਤੋਂ ਅਸੀਂ ਇਹਨੂੰ ਲਿਖ ਸਕਦੇ ਹਾਂ ਔਰ ਦੋਨੋਂ ਸਾਈਡ ਤੋਂ ਅਸੀਂ ਇਹਨੂੰ ਰੀਡ ਕਰ ਸਕਦੇ ਹਾਂ, GH ਲਾਈਨ ਜਾਂ HG ਲਾਈਨ। ਜਦੋਂ ਅਸੀਂ ਇਹਨੂੰ ਲਿਖਦੇ ਹਾਂ ਤਾਂ ਜਿਹੜਾ ਇਹ ਸਾਡੇ ਕੋਲ ਲਾਈਨ ਦਾ ਸਾਈਨ ਹੈ ਨਾ, ਇਹ ਲਾਈਨ ਹੈ, ਇਹੀ ਅਸੀਂ ਸਾਈਨ ਪਾ ਕੇ ਲਾਈਨ ਨੂੰ ਲਿਖਿਆ ਜਾਂਦਾ। ਸੋ ਕਿੱਦਾਂ ਲਿਖਿਆ ਜਾਂਦਾ? GH ਲਿਖ ਕੇ ਉੱਪਰ ਇਹ ਛੋਟਾ ਜਿਹਾ ਛੋਟੀ ਜਿਹੀ ਲਾਈਨ ਦਾ ਸਾਈਨ ਪਾ ਦਿੱਤਾ ਜਾਂਦਾ। ਦੈਟ ਮੀਨਸ ਇਸ ਤੋਂ ਪਤਾ ਲੱਗ ਜਾਂਦਾ ਕਿ ਇਹ ਕੀ ਹੈ? ਸਾਡੇ ਕੋਲੇ GH ਲਾਈਨ ਹੈ, ਜਾਂ ਅਸੀਂ ਇਹਨੂੰ HG ਲਾਈਨ ਵੀ ਲਿਖ ਸਕਦੇ ਹਾਂ। ਹੁਣ ਅਸੀਂ ਦੇਖਦੇ ਹਾਂ ਕਿ ਰੀਅਲ ਲਾਈਫ ਦੇ ਵਿੱਚ ਲਾਈਨਸ ਜਿਹੜੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਸ ਤਰ੍ਹਾਂ ਦੀ ਅਸੀਂ ਲਾਈਨ ਦੇਖਦੇ ਹਾਂ। ਦੇਖੋ ਵੀ ਇਹ ਇਲੈਕਟ੍ਰਿਸਿਟੀ ਵਾਇਰਸ ਹੈ ਨਾ, ਇਹ ਕੀ ਹੈ? ਲੰਬੀਆਂ ਲੰਬੀਆਂ ਵਾਇਰਸ ਹੁੰਦੀਆਂ। ਸੋ ਲਾਈਨ ਕੀ ਹੈ? ਦੋਨੋਂ ਪਾਸੇ ਨੂੰ ਐਕਸਟੈਂਡ ਕੀਤੀ ਹੁੰਦੀ ਹੈ। ਦੇਖੋ ਐਰੋ ਵੱਜੇ ਹੋਏ ਆ ਨਾ, ਦੈਟ ਮੀਨਸ ਕਿ ਤਾਰਾਂ ਜਿਹੜੀਆਂ ਜਿੱਧਰ ਨੂੰ ਵੀ ਮਰਜ਼ੀ ਅਸੀਂ ਉਸਨੂੰ ਵਧਾ ਸਕਦੇ ਹਾਂ। ਹੋਰ ਦੇਖੋ ਸਾਡੇ ਕੋਲ ਰੋਡਸ ਹੁੰਦੀਆਂ ਨੇ ਨਾ, ਬਿਲਕੁਲ ਸਿੱਧੀਆਂ ਸਿੱਧੀਆਂ ਰੋਡਸ ਨੇ, ਦੇਖੋ ਬਿਲਕੁਲ ਸਾਹਮਣੇ ਸਾਹਮਣੇ ਜਾ ਰਹੀਆਂ ਨੇ। ਤਾਂ ਇਹ ਵੀ ਕੀ ਹੈ? ਲਾਈਨ ਹੈ ਨਾ, ਕਿ ਜਿੱਧਰ ਨੂੰ ਰੋਡ ਨੂੰ ਅਸੀਂ ਮਰਜ਼ੀ ਵਧਾ ਸਕਦੇ ਹਾਂ। ਹੋਰ ਦੇਖੋ ਇਹ ਕੀ ਹੈ? ਰੇਲਵੇ ਟਰੈਕ ਹੈ ਨਾ, ਇਹ ਵੀ ਕੀ ਆ? ਲਾਈਨਾਂ ਹੀ ਹੈ। ਇਹ ਲਾਈਨ ਦੇਖੋ ਕਿੰਨੀ ਲੰਬੀ ਲੰਬੀ ਲਾਈਨ ਆ। ਅਸੀਂ ਜੋ ਰੇਲਵੇ ਟਰੈਕ ਹੈ ਉਸਨੂੰ ਕਿੰਨਾ ਵੀ ਲੰਬਾ ਜਾਂ ਛੋਟਾ ਕਰ ਸਕਦੇ ਹਾਂ। ਕੀ ਸੀ ਸਾਡੇ ਕੋਲੇ ਐਗਜ਼ਾਮਪਲਸ ਕੀ ਆ ਨਾ? ਰੇਲਵੇ ਟਰੈਕ ਆਇਆ, ਰੋਡਸ ਹੋਈਆਂ ਤੇ ਇਲੈਕਟ੍ਰਿਸਿਟੀ ਵਾਇਰਸ ਹੋਈਆਂ। ਕਲੀਅਰ? ਅੱਗੇ ਅਸੀਂ ਦੇਖਦੇ ਹਾਂ ਕਿ ਪ੍ਰੋਪਰਟੀਜ਼ ਆਫ ਲਾਈਨ। ਲਾਈਨ ਦੀਆਂ ਪ੍ਰੋਪਰਟੀਜ਼ ਕੀ ਹੈ? ਦੇਖੋ ਅਸੀਂ ਹੁਣੇ ਲਾਈਨ ਡਰਾ ਕੀਤੀ ਸੀ, ਲਾਈਨ GH ਜਾਂ ਨੂੰ ਅਸੀਂ HG ਵੀ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਕੀ ਸੀ ਦੀ ਪ੍ਰੋਪਰਟੀ? ਕਿ ਇਸ ਨੂੰ ਕਿਸੇ ਵੀ ਡਾਇਰੈਕਸ਼ਨ ਦੇ ਵਿੱਚ ਹਨਾ, ਜੇ ਲਾਈਨ ਇਸ ਸਾਈਡ ਹੈ ਤਾਂ ਅਸੀਂ ਨੂੰ ਇਸ ਡਾਇਰੈਕਸ਼ਨ ਦੇ ਵਿੱਚ ਐਕਸਟੈਂਡ ਕਰ ਸਕਦੇ ਹਾਂ। ਸਾਡੇ ਕੋਲੇ ਵਰਟੀਕਲ ਲਾਈਨ ਹੋ ਗਈ ਤਾਂ ਇਹਨੂੰ ਉੱਪਰ ਨੂੰ ਅਸੀਂ ਤੇ ਨੀਚੇ ਨੂੰ ਐਕਸਟੈਂਡ ਕਰ ਸਕਦੇ ਹਾਂ। ਇਹ ਹੌਰੀਜ਼ੌਂਟਲ ਪੋਜੀਸ਼ਨ 'ਚ ਪਈ ਆ ਤਾਂ ਅਸੀਂ ਇਹਨੂੰ ਕਿਸੇ ਵੀ ਸਾਈਡ ਨੂੰ ਐਕਸਟੈਂਡ ਕਰ ਸਕਦੇ ਹਾਂ। ਦੈਟ ਮੀਨਸ ਇਸ ਦਾ ਕੋਈ ਵੀ ਐਂਡ ਪੁਆਇੰਟ ਜਾਂ ਸਟਾਰਟਿੰਗ ਪੁਆਇੰਟ ਨਹੀਂ ਹੈ, ਕਿਤੋਂ ਵੀ ਸਟਾਰਟ ਨਹੀਂ ਹੁੰਦੀ, ਕਿਤੇ ਵੀ ਐਂਡ ਨਹੀਂ ਹੁੰਦੀ। ਸੋ ਪਹਿਲੀ ਪ੍ਰੋਪਰਟੀ ਕੀ ਆ? ਲਾਈਨ ਹੈਜ਼ ਨੋ ਐਂਡ ਪੁਆਇੰਟਸ, ਇਹਦੇ ਕੋਈ ਵੀ ਐਂਡ ਪੁਆਇੰਟਸ ਨਹੀਂ ਹੈ। ਸੈਕੰਡ ਪ੍ਰੋਪਰਟੀ ਕੀ ਆ? ਸਿੰਸ ਲਾਈਨ ਐਕਸਟੈਂਡਸ ਇਨਡੈਫੀਨਿਟਲੀ ਇਨ ਬੋਥ ਡਾਇਰੈਕਸ਼ਨਸ, ਦੋਨੋਂ ਡਾਇਰੈਕਸ਼ਨ ਦੇ ਵਿੱਚ ਅਸੀਂ ਇਹਨੂੰ ਐਕਸਟੈਂਡ ਕਰ ਸਕਦੇ ਹਾਂ। ਦੈਟ ਮੀਨਸ ਇਹਦੀ ਆਪਣੀ ਕੋਈ ਡੈਫੀਨਿਟ ਲੈਂਥ ਨਹੀਂ ਹੈ। ਇਟ ਹੈਜ਼ ਨੋ ਡੈਫੀਨਿਟ ਲੈਂਥ, ਦੋਨੋਂ ਡਾਇਰੈਕਸ਼ਨਸ ਦੇ ਵਿੱਚ ਹੀ ਐਕਸਟੈਂਡ ਕੀਤੀ ਜਾ ਸਕਦੀ ਹੈ। ਹੁਣ ਅਸੀਂ ਦੇਖਦੇ ਹਾਂ ਟਾਈਪਸ ਆਫ ਲਾਈਨ। ਸਾਡੇ ਕੋਲੇ ਮੇਨ ਇੱਥੇ ਕਿੰਨੀਆਂ ਟਾਈਪਸ ਨੇ? ਦੇਖੋ ਧਿਆਨ ਨਾਲ, ਸਾਡੇ ਕੋਲੇ 4 ਟਾਈਪਸ ਨੇ ਨਾ, ਇਹਨਾਂ ਨੂੰ ਅਸੀਂ ਐਕਸਪਲੇਨ ਕਰਾਂਗੇ ਕਿ ਇਹ ਜਿਹੜੀਆਂ ਸਾਡੇ ਕੋਲ ਟਾਈਪਸ ਆ ਇਹ ਕਿਸ ਤਰ੍ਹਾਂ ਦੀਆਂ ਹੁੰਦੀਆਂ, ਕੀ ਇਹਨਾਂ ਦੀਆਂ ਪ੍ਰੋਪਰਟੀਜ਼ ਹੁੰਦੀਆਂ। ਹੁਣ ਅਸੀਂ ਦੇਖਦੇ ਹਾਂ ਟਾਈਪਸ ਆਫ ਲਾਈਨ। ਸਭ ਤੋਂ ਪਹਿਲਾਂ ਅਸੀਂ ਜੋ ਟਾਈਪ ਦੇਖਣ ਜਾ ਰਹੇ ਹਾਂ, ਸਾਡੀਆਂ ਲਾਈਨ ਜੋ ਡਾਇਰੈਕਸ਼ਨ ਦੇ ਅਕੋਰਡਿੰਗ ਦੇਖਣ ਜਾ ਰਹੀਆਂ ਸੀ ਨਾ, ਟਾਈਪਸ ਆਫ ਲਾਈਨਸ ਵਿਦ ਰਿਸਪੈਕਟ ਟੂ ਡਾਇਰੈਕਸ਼ਨ। ਡਾਇਰੈਕਸ਼ਨ ਦੇ ਹਿਸਾਬ ਨਾਲ ਕਿਸ ਤਰ੍ਹਾਂ ਦੀਆਂ ਟਾਈਪਸ ਹੁੰਦੀਆਂ ਨੇ? ਦੇਖੋ ਵੀ ਹੌਰੀਜ਼ੌਂਟਲ ਟਾਈਪ ਹੈ ਨਾ, ਹੌਰੀਜ਼ੌਂਟਲ ਲਾਈਨਸ ਹੁੰਦੀਆਂ ਸਾਡੇ ਕੋਲੇ ਵਰਟੀਕਲ ਲਾਈਨਸ ਹੁੰਦੀਆਂ, ਸਾਡੇ ਕੋਲੇ ਓਬਲੀਕ ਲਾਈਨ ਹੁੰਦੀਆਂ ਜਾਂ ਸਾਨੂੰ ਸਲੈਂਟਿੰਗ ਲਾਈਨਸ ਕਹਿ ਸਕਦੇ ਹਾਂ ਨਾ। ਹੁਣ ਅਸੀਂ ਇਹਨੂੰ ਕੱਲੇ ਨੂੰ ਐਕਸਪਲੇਨ ਕਰਾਂਗੇ ਕਿ ਹੌਰੀਜ਼ੌਂਟਲ ਲਾਈਨ ਕਿਹੜੀ ਹੁੰਦੀ ਆ, ਵਰਟੀਕਲ ਕਿਹੜੀ ਹੁੰਦੀ ਆ ਔਰ ਓਬਲੀਕ ਲਾਈਨ ਕਿਹੜੀ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਸਾਡੇ ਕੋਲੇ ਹੈ ਹੌਰੀਜ਼ੌਂਟਲ ਲਾਈਨਸ। ਹੌਰੀਜ਼ੌਂਟਲ ਦੇਖੋ ਬਿਲਕੁਲ ਫਲੈਟ ਸਾਡੇ ਕੋਲੇ ਜੋ ਪੋਜੀਸ਼ਨ ਹੁੰਦੀ ਆ ਉਹ ਕੀ ਹੁੰਦੀ ਆ? ਹੌਰੀਜ਼ੌਂਟਲ ਪੋਜੀਸ਼ਨ ਹੈ ਨਾ। ਸਾਡੇ ਕੋਲ ਦੇਖੋ ਇੱਕ ਪੈਨ ਪਿਆ, ਬਿਲਕੁਲ ਫਲੈਟ ਪੋਜੀਸ਼ਨ 'ਚ ਪਿਆ, ਹੌਰੀਜ਼ੌਂਟਲ ਪੋਜੀਸ਼ਨ 'ਚ ਪਿਆ। ਸੋ ਇਸ ਤਰ੍ਹਾਂ ਦਾ ਜੋ ਪੈਨ ਆ ਇਹ ਕਿਹੜੀ ਲਾਈਨ ਆ ਸਾਡੇ ਕੋਲੇ? ਧਿਆਨ ਨਾਲ ਦੇਖੋ ਕਿਹੜੀ ਲਾਈਨ ਸਾਡੇ ਕੋਲ ਦਿਖਾ ਰਿਹਾ ਹੈ? ਹੌਰੀਜ਼ੌਂਟਲ ਲਾਈਨ। ਜੇ ਇਸ ਤਰ੍ਹਾਂ ਪਿਆ ਤਾਂ ਪੈਨ ਸਾਡੇ ਕੋਲੇ ਕਿਹੜੀ ਪੋਜੀਸ਼ਨ 'ਚ ਆ? ਹੌਰੀਜ਼ੌਂਟਲ ਪੋਜੀਸ਼ਨ 'ਚ ਆ। ਸੋ ਇਹ ਲਾਈਨ ਕੀ ਸਾਡੇ ਕੋਲੇ ਹੌਰੀਜ਼ੌਂਟਲ ਲਾਈਨ ਹੈ, ਇਸ ਪੋਜੀਸ਼ਨ 'ਚ ਪਈ ਲਾਈਨ। ਔਰ ਇਸ ਲਾਈਨ ਦਾ ਨਾਮ ਕੀ ਰੱਖਿਆ? AB ਲਾਈਨ। ਕਿਹੜੀ ਪੋਜੀਸ਼ਨ ਹੈ ਇਹ? ਹੌਰੀਜ਼ੌਂਟਲ ਲਾਈਨ ਸਾਡੇ ਕੋਲੇ। ਲਾਈਨ ਡਰਾਨ horizontally is called a horizontal line। ਜੋ ਸਾਡੇ ਕੋਲ ਲਾਈਨ ਅਸੀਂ ਡਰਾ ਕਰਦੇ ਆ ਹੌਰੀਜ਼ੌਂਟਲ ਪੋਜੀਸ਼ਨ ਦੇ ਵਿੱਚ ਉਹਨੂੰ ਕਿਹੜੀ ਕਹਿੰਦੇ ਆ? ਹੌਰੀਜ਼ੌਂਟਲ ਲਾਈਨ। ਅੱਗੇ ਸਾਡੇ ਕੋਲੇ ਵਰਟੀਕਲ ਲਾਈਨਸ।
ना वर्टिकल लाइन किहड़ियां होंदियां ना वर्टिकल लाइन जिहड़ियां वर्टिकल पोजीशन च पईयां ओह साडे कोले वर्टिकल लाइनस होंदियां ये फ्लैग है ना स्टैंडिंग पोजीशन च पिया वर्टिकल उसे स्टैंडिंग लाइन भी कह दिंदे आ सो ये लाइन देखो ध्यान नाल कि ये वर्टिकल पोजीशन च पई आ सो इहनूं असीं वर्टिकल लाइन कहंदे आ सो लाइन CD साडे कोल की आ वर्टिकल लाइन line drawn vertically is called a vertical line जो सारी लाइन ਅਸੀਂ vertically draw ਕਰਦੇ ਜਿਸ ਨੂੰ ਅਸੀਂ ਉਹਨੂੰ ਅਸੀਂ vertical line ਕਹਿੰਦੇ ਹਾਂ ਹੋਰ ਦੇਖੋ ਅੱਗੇ ਤੀਸਰੀ ਸਾਡੇ ਕੋਲੇ ਕੀ ਸੀ oblique line oblique ਕਿਸ ਤਰ੍ਹਾਂ ਦੀ ਸੀ ਜੋ slanting position ਚ ਪਈ ਸੀ oblique ਨੂੰ ਅਸੀਂ slanting lines ਵੀ ਕਹਿ ਸਕਦੇ ਹਾਂ ਸੋ ਦੇਖੋ ਇਹ ladder ਹੈ ਨਾ ਇਹ ਨਾ vertical ਆ ਨਾ ਸਾਡੇ ਕੋਲੇ ਕੀ ਆ horizontal ਆ ਸੋ ਇਹ ਕਿਹੜੀ ਪੋਜੀਸ਼ਨ ਚ ਪਈ ਆ slanting position ਚ ਪਈ ਆ ਸੋ ਇਸ ਤਰ੍ਹਾਂ ਦੀ ਜੋ ਲਾਈਨ ਆ slanting position ਚ ਪਈ ਉਹਨੂੰ ਅਸੀਂ oblique line ਕਹਿੰਦੇ ਆ ਨਾ so line drawn in slanting position is called a oblique line ਇਸ ਤਰ੍ਹਾਂ ਦੀ ਜੋ ਡਰਾ ਕੀਤੀ ਲਾਈਨ ਉਹਨੂੰ ਅਸੀਂ oblique line ਕਹਿੰਦੇ ਹਾਂ ਹੁਣ ਅਸੀਂ ਦੇਖਦੇ ਹਾਂ ਸਾਡੀਆਂ ਜੋ ਲਾਈਨਸ ਨੇ ਉਹਨਾਂ ਦੇ ਵਿੱਚ ਰਿਲੇਸ਼ਨ ਕੀ ਹੈ ਰਿਲੇਸ਼ਨ ਬਿਟਵੀਨ ਲਾਈਨਸ ਹੈ ਨਾ ਉਹਦੇ ਅਕੋਰਡਿੰਗ ਅਸੀਂ ਉਹ ਲਾਈਨ ਚੈੱਕ ਕਰ ਲੱਗੀਆਂ ਉਹਨਾਂ ਦੇ ਰਿਲੇਸ਼ਨ ਦੇ ਹਿਸਾਬ ਨਾਲ ਉਹਨਾਂ ਦੇ ਡਿਫਰੈਂਟ ਨੇਮ ਹੁੰਦੇ ਨੇ ਔਰ ਕਿਹੜੀ ਲਾਈਨ ਨੂੰ ਕਿਹੜਾ ਨਾਮ ਦਿੰਦੇ ਅਸੀਂ ਉਹਦੇ ਬਾਰੇ ਅਸੀਂ ਹੁਣ ਗੱਲ ਕਰਦੇ ਸਾਡੇ ਕੋਲੇ ਸਭ ਤੋਂ ਪਹਿਲਾਂ ਆਉਂਦੀਆਂ ਪੈਰਲਲ ਲਾਈਨਸ ਉਸ ਤੋਂ ਅੱਗੇ ਆਉਂਦੀਆਂ ਸਾਡੇ ਕੋਲੇ ਇੰਟਰਸੈਕਟਿੰਗ ਲਾਈਨਸ ਉਸ ਤੋਂ ਅੱਗੇ ਆਉਂਦੀਆਂ ਸਾਡੇ ਕੋਲੇ ਪਰਪੈਂਡੀਕੁਲਰ ਲਾਈਨਸ ਤੇ ਸਾਡੇ ਕੋਲ ਲਾਸਟ ਆਉਂਦੀਆਂ ਕੰਕਰੈਂਟ ਲਾਈਨਸ ਇਹ ਚਾਰ ਤਰ੍ਹਾਂ ਦੀਆਂ ਲਾਈਨਾਂ ਅਸੀਂ ਦੇਖਾਂਗੇ ਜਿਹੜੀਆਂ ਅਸੀਂ ਰਿਲੇਸ਼ਨ ਦੇ ਹਿਸਾਬ ਨਾਲ ਦੱਸਦੇ ਆ ਕਿ ਇਹਨਾਂ ਲਾਈਨ ਦੇ ਵਿੱਚ ਅਗਰ ਕੋਈ ਰਿਲੇਸ਼ਨ ਬਣਦਾ ਕਿਹੜੀਆਂ ਲਾਈਨਾਂ ਵਿੱਚ ਕਿਹੜਾ ਰਿਲੇਸ਼ਨ ਬਣਦਾ ਉਹਦੇ ਅਕੋਰਡਿੰਗ ਉਹਦਾ ਨਾਮ ਰੱਖਿਆ ਹੋਇਆ ਸਭ ਤੋਂ ਪਹਿਲਾਂ ਸਾਡੇ ਕੋਲੇ ਕੀ ਆ ਪੈਰਲਲ ਲਾਈਨਸ ਇਸ ਤਰ੍ਹਾਂ ਦੀਆਂ ਧਿਆਨ ਨਾਲ ਦੇਖੋ ਇੱਕ ਲਾਈਨ ਆ ਕਿਹੜੀ ਪੋਜੀਸ਼ਨ 'ਚ ਪਈ ਆ ਇਹ वर्टिकल पोजीशन च पई है ना ਇਹਦੇ ਉੱਪਰ ਦੋ ਪੁਆਇੰਟਸ ਅਸੀਂ ਲੈ ਲਏ ਔਰ ਇਸ ਲਾਈਨ ਦਾ ਨਾਮ ਕੀ ਰੱਖ ਲਿਆ AB ਲਾਈਨ ਰੱਖ ਲਿਆ ਨਾ ਹੁਣ ਇਹ ਵਰਟੀਕਲ ਆ ਅਗਰ ਮੈਂ ਇੱਕ ਲਾਈਨ ਵਰਟੀਕਲ ਹੋਰ ਡਰਾ ਕਰਦੀ ਹਾਂ ਠੀਕ ਹੈ ਉਸ ਲਾਈਨ ਦਾ ਨਾਮ ਮੈਂ ਕੀ ਰੱਖਿਆ CD ਲਾਈਨ ਰੱਖਿਆ ਦੇਖੋ ਇਹਨਾਂ ਦੋਨੋਂ ਲਾਈਨਸ ਦੇ ਵਿੱਚ ਇੱਕ ਰਿਲੇਸ਼ਨ ਆ ਕੀ ਰਿਲੇਸ਼ਨ ਆ ਇਹ ਦੋਨੋਂ ਵਰਟੀਕਲ ਪਈਆਂ ਔਰ ਦੋਨਾਂ ਵਿੱਚ ਜੇ ਮੈਂ ਗੈਪ ਦੇਖਾਂ ਦੋਨਾਂ ਵਿੱਚ ਡਿਸਟੈਂਸ ਕਿਤੇ ਵੀ ਜਾ ਕੇ ਇਸ ਜਗ੍ਹਾ ਤੋਂ ਇਸ ਜਗ੍ਹਾ ਤੋਂ ਕਿਸੇ ਵੀ ਜਗ੍ਹਾ ਤੋਂ ਅਸੀਂ ਇਹਦਾ ਡਿਸਟੈਂਸ ਜੋ ਮੈਜ਼ਰ ਕਰਦੇ ਆ ਤਾਂ ਸਾਰੀ ਜਗ੍ਹਾ ਤੋਂ ਇਹਦਾ ਡਿਸਟੈਂਸ ਕੀ ਆ ਰਿਹਾ ਸੇਮ ਆ ਰਿਹਾ ਹੈ ਨਾ ਜਿੰਨਾ ਡਿਸਟੈਂਸ ਇੱਥੇ ਆ ਉਨਾ ਹੀ ਇੱਥੇ ਆ ਇੱਥੇ ਵੀ ਉਨਾ ਹੀ ਇੱਥੇ ਇੱਥੇ ਮਤਲਬ ਲਾਈਨਾਂ ਦੇ ਵਿੱਚ ਗੈਪ ਕੀ ਚੱਲ ਰਿਹਾ ਸੇਮ ਗੈਪ ਚੱਲ ਰਿਹਾ ਇਸ ਲਈ ਇਹਨਾਂ ਲਾਈਨਾਂ ਨੂੰ ਵੀ ਕਹਿੰਦੇ ਅਸੀਂ ਪੈਰਲਲ ਲਾਈਨਸ ਕਹਿੰਦੇ ਆ ਨਾ ਪੈਰਲਲ ਲਾਈਨਸ ਆਰ ਲਾਈਨਸ that are always ਕੀ ਹੁੰਦੀਆਂ ਸੇਮ ਡਿਸਟੈਂਸ ਅਪਾਰਟ ਇਹਨਾਂ ਵਿੱਚ ਦੋਨਾਂ ਡਿਸਟੈਂਸ ਕੀ ਹੁੰਦਾ ਸੇਮ ਹੁੰਦਾ ਔਰ ਨੈਵਰ ਟੱਚ ਈਚ ਅਦਰ ਦੋਨੋਂ ਲਾਈਨਾਂ ਇੱਕ ਦੂਜੇ ਨੂੰ ਕਿਤੇ ਵੀ ਟੱਚ ਨਹੀਂ ਕਰਦੀਆਂ ਨੈਵਰ ਟੱਚ ਈਚ ਅਦਰ ਕਲੀਅਰ ਇਸ ਤਰ੍ਹਾਂ ਦੀਆਂ ਲਾਈਨਾਂ ਇਹਨਾਂ 'ਚ ਇਸ ਤਰ੍ਹਾਂ ਦਾ ਰਿਲੇਸ਼ਨ ਪਾਇਆ ਜਾਂਦਾ ਉਹਨੂੰ ਅਸੀਂ ਪੈਰਲਲ ਲਾਈਨਸ ਕਹਿੰਦੇ ਹਾਂ ਨਾ ਦੇਖੋ ਹੁਣ AB ਲਾਈਨ ਆ ਉਹ ਪੈਰਲਲ ਕਿਸ ਦੇ ਆ CD ਦੇ ਤਾਂ ਸਾਡੇ ਕੋਲੇ ਸਾਈਨ ਕੀ ਹੁੰਦਾ ਹੈ ਸਾਡੇ ਕੋਲੇ ਪੈਰਲਲ ਦਾ ਸਾਈਨ ਹੁੰਦਾ ਨਾ ਇਦਾਂ ਦੋ ਲਾਈਨਾਂ ਵਰਟੀਕਲ ਪੋਜੀਸ਼ਨ ਪਈਆਂ ਸੋ ਪੈਰਲਲ ਹੋ ਗਈਆਂ AB ਲਾਈਨ ਜਿਹੜੀ ਸਾਡੀ CD ਦੇ ਕੀ ਆ ਪੈਰਲਲ ਆ ਦੇਖੋ ਜ਼ਰੂਰੀ ਨਹੀਂ ਹੈ ਕਿ ਵਰਟੀਕਲ ਪੋਜੀਸ਼ਨ 'ਚ ਹੀ ਪੈਰਲਲ ਆ ਇਹ ਸਲੈਂਟਿੰਗ 'ਚ ਵੀ ਹੋ ਸਕਦੀਆਂ ਹਨਾ ਕਿਸੇ ਵੀ ਪੋਜੀਸ਼ਨ 'ਚ ਹੋਣ ਪਰ ਲਾਈਨਾਂ ਦਾ ਦੋਨਾਂ ਵਿੱਚ ਆਪਸ ਵਿੱਚ ਜੋ ਸਾਡੇ ਕੋਲ ਡਿਸਟੈਂਸ ਹੁੰਦਾ ਉਹ ਸੇਮ ਰਹਿੰਦਾ ਤਾਂ ਅਸੀਂ ਉਹਨਾਂ ਨੂੰ ਪੈਰਲਲ ਲਾਈਨਸ ਕਹਿੰਦੇ ਹਾਂ ਹੁਣ ਦੇਖੋ ਇਹ ਲਾਈਨਾਂ ਸਾਡੇ ਕੋਲੇ ਵਰਟੀਕਲ ਪੋਜੀਸ਼ਨ 'ਚ ਪਈਆਂ ਹਨਾ ਪੈਰਲਲ ਪਈਆਂ ਇਹ ਸਾਡੇ ਕੋਲੇ ਹੌਰੀਜ਼ੌਂਟਲ ਪੋਜੀਸ਼ਨ 'ਚ ਪਈਆਂ ਪਰ ਹੈ ਵੀ ਦੋਨੋਂ ਪੈਰਲਲ ਇਹ ਸਾਡੇ ਕੋਲੇ ਸਲੈਂਟਿਕ ਪੋਜੀਸ਼ਨ 'ਚ ਪਈਆਂ ਪਰ ਦੋਨੋਂ ਲਾਈਨ ਜੋ ਸਾਡੇ ਕੋਲ ਉਹਨਾਂ ਵਿੱਚ ਰਿਲੇਸ਼ਨ ਪਾਇਆ ਜਾਂਦਾ ਕੀ ਆ ਸੇਮ ਡਿਸਟੈਂਸ ਇਹਨਾਂ ਵਿੱਚ ਮੇਨਟੇਨ ਕੀਤਾ ਹੁੰਦਾ ਜਿੱਥੋਂ ਮਰਜ਼ੀ ਅਸੀਂ ਉਹਨਾਂ ਨੂੰ ਮੇਜ਼ਰ ਕਰ ਲਈਏ ਡਿਸਟੈਂਸ ਸੇਮ ਰਹਿੰਦਾ ਹਨਾ ਸੇਮ ਇਹਦੇ ਵਿੱਚ ਡਿਸਟੈਂਸ ਸੇਮ ਆ ਇਹਨਾਂ ਵਿੱਚ ਵੀ ਡਿਸਟੈਂਸ ਸੇਮ ਆ ਸੋ ਇਸ ਕਰਕੇ ਇਹਨਾਂ ਨੂੰ ਕਿਹੜੀਆਂ ਲਾਈਨਾਂ ਕਹਿੰਦੇ ਆ ਪੈਰਲਲ ਲਾਈਨਸ ਕਹਿੰਦੇ ਆ ਹੁਣ ਅਸੀਂ ਦੇਖਦੇ ਹਾਂ ਕਿ ਪੈਰਲਲ ਲਾਈਨ ਸਾਡੇ ਕੋਲੇ ਸਾਡੀਆਂ 2D ਸ਼ੇਪਸ ਤੇ ਵੀ ਅਪਲਾਈ ਹੁੰਦੀਆਂ ਦੇਖੋ ਇੱਕ ਹੀ ਆ ਸਾਡੇ ਕੋਲੇ ਸਕੁਅਰ ਆ ਹਨਾ ਜੇ ਅਸੀਂ ਨੇ ਆਪੋਜ਼ਿਟ ਸਾਈਡਸ ਦੇਖੀ ਇਹ ਵੀ ਕੀ ਜਾ ਰਹੀਆਂ ਪੈਰਲਲ ਜਾ ਰਹੀਆਂ ਕਲੀਅਰ ਇਹ ਸਾਈਡ ਇਸ ਦੀ ਆਪੋਜ਼ਿਟ ਸਾਈਡ ਕੀ ਜਾ ਰਹੀ ਆ ਪੈਰਲਲ ਅਗਲੀ ਫਿਗਰ ਦੇਖੋ ਸਾਡੇ ਕੋਲ ਰੈਕਟੈਂਗਲ ਆ ਹਨਾ ਰੈਕਟੈਂਗਲ ਦੀਆਂ ਸਾਹਮਣੀਆਂ ਸਾਈਡਸ ਸਾਹਮਣੀਆਂ ਕੀ ਨੇ ਪੈਰਲਲ ਨੇ ਹੁਣ ਸਾਡੇ ਕੋਲ ਰੋਹੰਬਸ ਆ ਰੋਹੰਬਸ ਦੀਆਂ ਵੀ ਸਾਹਮਣੀਆਂ ਸਾਈਡਸ ਕੀ ਨੇ ਪੈਰਲਲ ਨੇ ਹੁਣ ਜ਼ਰੂਰੀ ਨਹੀਂ ਕਿ ਹੁਣ ਮੈਂ ਦੇਖੋ ਕੀ ਗੱਲ ਕੀਤੀ ਆ ਕਿ ਸਾਹਮਣੀਆਂ ਸਾਈਡਾਂ ਸਾਡੇ ਕੋਲ ਕੀ ਨੇ ਪੈਰਲਲ ਇਹ ਸਾਈਡਸ ਵੀ ਪੈਰਲਲ ਹੋ ਸਕਦੀਆਂ ਔਰ ਦੂਸਰੀਆਂ ਸਾਈਡਸ ਵੀ ਜੋ ਇਸ ਸਾਈਡ ਵਾਲੀਆਂ ਹਨ ਹੁਣ ਦੂਜੇ ਪਾਸੇ ਦੇਖਦੇ ਹਾਂ ਅਸੀਂ ਕਿ ਹੁਣ ਇਹਦੀਆਂ ਇਹ ਵਾਲੀਆਂ ਸਾਈਡਸ ਵੀ ਕੀ ਨੇ ਪੈਰਲਲ ਜਾ ਰਹੀਆਂ ਪਹਿਲਾਂ ਇਧਰ ਨੂੰ ਪੈਰਲਲ ਸੀ ਹੁਣ ਕੀ ਆ ਅਸੀਂ ਵਰਟੀਕਲ ਦਿਖਾ ਦਿਆਂ ਇਹ ਵੀ ਕੀ ਜਾ ਰਹੀਆਂ ਨੇ
ਪੈਰਲਲ ਜਾ ਰਹੀ ਹਨ। ਸਾਡੇ 2D ਸ਼ੇਪਸ ਦੇ ਉੱਪਰ ਵੀ ਸਾਡੇ ਕੋਲ ਜੋ ਪੈਰਲਲ ਲਾਈਨ ਦਾ ਕਨਸੈਪਟ ਆ ਉਹ ਅਪਲਾਈ ਹੁੰਦਾ। ਕਾਫੀ ਸਾਰੀਆਂ ਇਸ ਤਰ੍ਹਾਂ ਦੀਆਂ ਸ਼ੇਪਸ ਨੇ ਜਿਨ੍ਹਾਂ ਉੱਪਰ ਅਸੀਂ ਪੈਰਲਲ ਲਾਈਨਸ ਦਿਖਾ ਸਕਦੇ ਹਾਂ। ਹੁਣ ਅਸੀਂ ਦੇਖਦੇ ਹਾਂ ਕਿ ਰੀਅਲ ਲਾਈਫ ਦੇ ਵਿੱਚ ਪੈਰਲਲ ਲਾਈਨਸ ਕਿੱਥੇ ਕਿੱਥੇ ਹੁੰਦੀਆਂ। ਧਿਆਨ ਨਾਲ ਦੇਖਣਾ, ਸਾਡੇ ਕੋਲ ਫੋਟੋ ਫਰੇਮ ਆ ਹਨਾ, ਇਹਦੀਆਂ ਸਾਹਮਣੀਆਂ ਸਾਈਡਾਂ ਕੀ ਨੇ ਪੈਰਲਲ। ਇੱਕ ਸਾਡੇ ਕੋਲ ਇੱਕ ਸਕੇਲ ਆ, ਇਹਦੀਆਂ ਸਾਹਮਣੀਆਂ ਸਾਈਡਾਂ ਕੀ ਨੇ ਪੈਰਲਲ। ਬੁੱਕਸ ਨੇ, ਬੁੱਕਸ ਦੀਆਂ ਲੈਂਥ ਬ੍ਰੈਡਥ ਕੀ ਜਾ ਰਹੀਆਂ ਪੈਰਲਲ ਜਾ ਰਹੀਆਂ ਹਨਾ, ਉਹਦਾ ਕਵਰ ਪੈਰਲਲ ਜਾ ਰਿਹਾ। ਸਾਡੇ ਕੋਲ ਇਹ ਬਲੈਕ ਬੋਰਡ ਆ, ਬਲੈਕ ਬੋਰਡ ਦੀ ਸਾਡੇ ਕੋਲ ਕੀ ਜਾ ਰਹੀ ਆ ਲੈਂਥ ਬ੍ਰੈਡਥ ਪੈਰਲਲ ਜਾ ਰਹੀ ਹੈ ਨਾ। ਔਰ ਸਾਡੇ ਕੋਲ ਲੈਡਰ ਆ, ਦੇਖੋ ਪਿੱਛੇ ਵੀ ਦੇਖ ਕੇ ਆਏ ਆ, ਇਹ ਵੀ ਕੀ ਜਾ ਰਹੀ ਆ ਪੈਰਲਲ ਜਾ ਰਹੀ ਆ। ਸਾਡੇ ਕੋਲ ਡੋਰ ਹੈ ਹਨਾ, ਡੋਰ ਕੀ ਆ, ਇਹਦੀਆਂ ਆਪੋਜ਼ਿਟ ਸਾਈਡ ਸਾਡੇ ਕੋਲ ਕੀ ਜਾ ਰਹੀਆਂ ਪੈਰਲਲ ਜਾ ਰਹੀਆਂ। ਸੋ ਬਹੁਤ ਸਾਰੀਆਂ ਰੀਅਲ ਲਾਈਫ ਦੇ ਵਿੱਚ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਹੁੰਦੀਆਂ ਜੋ ਪੈਰਲਲ ਲਾਈਨਸ ਨੂੰ ਦਿਖਾਉਂਦੀਆਂ। ਅੱਗੇ ਸਾਡੇ ਕੋਲ ਇੰਟਰਸੈਕਟਿੰਗ ਲਾਈਨ। ਇੰਟਰਸੈਕਟਿੰਗ ਲਾਈਨਸ ਕੀ ਹੁੰਦੀਆਂ? ਦੇਖੋ ਵੀ ਇੰਟਰਸੈਕਟਿੰਗ ਲਾਈਨਸ ਕੀ ਹੁੰਦੀਆਂ, ਅਗਰ ਇੱਕ ਲਾਈਨ ਦੂਜੀ ਲਾਈਨ ਨੂੰ ਇੰਟਰਸੈਕਟ ਕਰ ਰਹੀ ਹੈ, ਮਤਲਬ ਦੂਸਰੀ ਲਾਈਨ ਨੂੰ ਕ੍ਰਾਸ ਕਰਕੇ ਜਾ ਰਹੀ ਹੈ, ਇੱਕ ਪੁਆਇੰਟ ਦੇ ਉੱਪਰ ਇਸ ਨੂੰ ਕ੍ਰਾਸ ਕਰ ਰਹੀ ਹੈ। ਹੁਣ ਜੋ ਅਸੀਂ ਸਾਹਮਣੇ ਲਾਈਨਾਂ ਦੇਖ ਰਹੇ ਹਾਂ, ਇਹ ਲਾਈਨਾਂ ਉਹ ਪੁਆਇੰਟ ਦੇ ਉੱਪਰ ਇੱਕ ਦੂਜੇ ਨੂੰ ਕੀ ਕਰ ਰਹੀਆਂ ਕੱਟ ਕਰ ਰਹੀਆਂ, ਇੰਟਰਸੈਕਟ ਕਰ ਰਹੀਆਂ। ਸੋ ਇਸ ਤਰ੍ਹਾਂ ਦੀਆਂ ਲਾਈਨਸ ਨੂੰ ਅਸੀਂ ਕਹਿੰਦੇ ਆ ਇੰਟਰਸੈਕਟਿੰਗ ਲਾਈਨਸ ਕਹਿੰਦੇ ਆ। ਕਲੀਅਰ? ਸੋ ਇਹ ਲਾਈਨਾਂ ਕਿਸੇ ਨਾ ਕਿਸੇ ਪੁਆਇੰਟ ਤੇ ਜ਼ਰੂਰ ਮੀਟ ਕਰਦੀਆਂ, ਇੱਕ ਦੂਜੇ ਨੂੰ ਕ੍ਰਾਸ ਕਰਦੀਆਂ। ਸੋ MN ਲਾਈਨ ਆ ਜੋ CD ਨੂੰ ਕੀ ਕਰ ਰਹੀ ਆ ਇੰਟਰਸੈਕਟ ਕਰ ਰਹੀ ਆ O ਪੁਆਇੰਟ ਦੇ ਉੱਪਰ। ਕਲੀਅਰ? Intersecting lines are the lines that meet or cross at a common point. ਇੱਕ ਪੁਆਇੰਟ ਦੇ ਉੱਪਰ ਕੀ ਕਰਦੀ ਹੈ ਇੱਕ ਦੂਜੇ ਨੂੰ ਮੀਟ ਕਰਦੀਆਂ ਔਰ ਕ੍ਰਾਸ ਕਰਦੀਆਂ। ਹੁਣ ਜ਼ਰੂਰੀ ਨਹੀਂ ਕਿ ਲਾਈਨਾਂ ਜੋ ਇੱਕ ਦੂਜੇ ਨੂੰ ਇੰਟਰਸੈਕਟ ਕਰਦੀਆਂ ਉਹੀ ਇੰਟਰਸੈਕਟਿੰਗ ਲਾਈਨ ਹੁੰਦੀਆਂ। ਹੁਣ ਇਹ ਲਾਈਨਾਂ ਧਿਆਨ ਨਾਲ ਦੇਖੋ, ਅਗਰ ਮੈਂ ਇਹਨਾਂ ਲਾਈਨਾਂ ਨੂੰ ਅੱਗੇ ਐਕਸਟੈਂਡ ਕਰ ਦਿੰਦੀ ਹਾਂ ਹਨਾ, ਅੱਗੇ ਇਹਨਾਂ ਨੂੰ ਇਸ ਲਾਈਨ ਨੂੰ ਮੈਂ ਅੱਗੇ ਨੂੰ ਇੱਧਰ ਨੂੰ ਐਕਸਟੈਂਡ ਕਰਤਾ, ਇਸ ਲਾਈਨ ਨੂੰ ਮੈਂ ਅੱਗੇ ਨੂੰ ਐਕਸਟੈਂਡ ਕਰਤਾ, ਤਾਂ ਕਿਤੇ ਨਾ ਕਿਤੇ ਜਾ ਕੇ ਕੀ ਕਰ ਰਹੀਆਂ ਇੱਕ ਦੂਜੇ ਨੂੰ ਕ੍ਰਾਸ ਕਰ ਰਹੀਆਂ। ਸੋ ਇਸ ਤਰ੍ਹਾਂ ਦੀ ਪੋਜੀਸ਼ਨ 'ਚ ਪਈਆਂ ਲਾਈਨਾਂ ਵੀ ਕੀ ਹੁੰਦੀਆਂ ਇੰਟਰਸੈਕਟਿੰਗ ਲਾਈਨਸ ਹੁੰਦੀਆਂ। ਹੋਰ ਦੇਖੋ ਇਹ ਲਾਈਨਾਂ ਵੀ ਦੇਖੋ, ਅਗਰ ਇਹਨਾਂ ਨੂੰ ਐਕਸਟੈਂਡ ਕਰਦੇ ਤਾਂ ਕਿਤੇ ਨਾ ਕਿਤੇ ਜਾ ਕੇ ਇੱਕ ਦੂਜੇ ਨੂੰ ਮਿਲ ਜਾਂਦੀਆਂ। ਇਹ ਦੇਖੋ ਹਨਾ, ਇਹ ਜੋ ਲਾਈਨਾਂ ਪਈਆਂ ਸਾਡੇ ਕੋਲੇ, ਅਗਰ ਮੈਂ ਇਹਨੂੰ ਉੱਪਰ ਨੂੰ ਲੈ ਜਾ, ਇਸ ਸਾਈਡ ਨੂੰ ਉੱਪਰ ਨੂੰ ਲੈ ਗਏ, ਇਸ ਨੂੰ ਵੀ ਅਸੀਂ ਉੱਪਰ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਜਾ ਕੇ ਇੱਕ ਦੂਜੇ ਨੂੰ ਕੀ ਕਰਦੀਆਂ ਇਹ ਕ੍ਰਾਸ ਕਰ ਦਿੰਦੀਆਂ। ਸੋ ਇਸ ਤਰ੍ਹਾਂ ਦੀਆਂ ਲਾਈਨਸ ਨੂੰ ਅਸੀਂ ਕਹਿੰਦੇ ਆ ਇੰਟਰਸੈਕਟਿੰਗ ਲਾਈਨਸ ਕਹਿੰਦੇ ਆ। These are also intersecting lines as they are going to cross at a common point. किते ना किते जाके एक दूसरे जरूर ये लाइना common point ते cross कर जाती हैं। ਹੁਣ ਅਸੀਂ ਰੀਅਲ ਲਾਈਫ ਦੇ ਵਿੱਚ ਦੇਖਦੇ ਹਾਂ ਕਿ ਇੰਟਰਸੈਕਟਿੰਗ ਲਾਈਨ ਕਿੱਥੇ-ਕਿੱਥੇ ਮਿਲਦੀਆਂ। ਧਿਆਨ ਨਾਲ ਦੇਖਦੇ ਹਾਂ ਅਸੀਂ। ਹੁਣ ਦੇਖੋ ਦੋ ਸਾਨੂੰ ਰੋਡਸ ਦਿਖ ਰਹੀਆਂ, ਦੋਨੋਂ ਰੋਡਸ ਸਾਡੇ ਕੋਲੇ ਕੀ ਕਰ ਰਹੀਆਂ ਇੱਕ ਦੂਜੇ ਨੂੰ ਕ੍ਰਾਸ ਕਰ ਰਹੀਆਂ, ਦੂਸਰੇ ਨੂੰ ਇੰਟਰਸੈਕਟ ਕਰ ਰਹੀਆਂ। ਇਹ ਵੀ ਕੀ ਨੇ ਇੰਟਰਸੈਕਟਿੰਗ ਲਾਈਨਸ ਦਿਖਾ ਰਹੀਆਂ। ਹੋਰ ਦੇਖਦੇ ਹਾਂ ਅਸੀਂ ਇੱਕ ਦੂਜੇ ਨੂੰ ਕਰ ਗਿਆ ਕ੍ਰਾਸ ਕਰ ਗਿਆ। ਹੁਣ ਦੇਖੋ ਸਾਡੇ ਕੋਲੇ ਕੀ ਹੈ ਇੱਕ ਕਲੌਕ ਆ ਹਨਾ, ਇਹਦੀਆਂ ਹੈਂਡਸ ਦੇਖੋ ਇੱਕ ਦੂਜੇ ਨੂੰ ਵੀ ਕਰ ਰਹੀਆਂ ਕ੍ਰਾਸ ਕਰ ਰਹੀਆਂ। ਹੋਰ ਦੇਖਦੇ ਹਾਂ ਅਸੀਂ ਸਾਡੇ ਕੋਲੇ ਰੇਲਵੇ ਦਾ ਕ੍ਰਾਸਿੰਗ ਪੁਆਇੰਟ ਆ, ਇਹ ਵੀ ਕੀ ਕਰ ਰਿਹਾ ਇੱਕ ਦੂਜੇ ਨੂੰ ਕ੍ਰਾਸ ਕਰ ਰਿਹਾ, ਤੇ ਇੱਥੇ ਸਾਨੂੰ ਇੰਟਰਸੈਕਟਿੰਗ ਲਾਈਨਸ ਦਿਖ ਰਹੀਆਂ। ਦੇਖੋ ਇਹ ਵੀ ਰੇਲਵੇ ਟਰੈਕ ਆ ਨਾ, ਇੱਥੇ ਵੀ ਲਾਈਨਾਂ ਇੰਟਰਸੈਕਟ ਕਰ ਰਹੀਆਂ। ਇਹ ਸਾਡੇ ਕੋਲੇ ਇੱਕ ਹੱਟ ਬਣੀ ਹੋਈ ਆ, ਇਸ ਦੀ ਅਸੀਂ ਰੂਪ ਦੇਖੀਏ, ਇਹ ਵੀ ਕੀ ਆ ਇੰਟਰਸੈਕਟਿੰਗ ਲਾਈਨਾਂ ਦਿਖਾ ਰਹੀ ਹੈ। ਸਾਡੇ ਕੋਲੇ ਸੀਜ਼ਰ ਹੈ, ਸੀਜ਼ਰ ਦੇ ਉੱਪਰ ਅਸੀਂ ਕੀ ਦਿਖਾ ਰਹੇ ਹਾਂ ਇੰਟਰਸੈਕਟਿੰਗ ਲਾਈਨਸ ਦਿਖਾ ਰਹੇ ਹਾਂ। ਇਸ ਤਰ੍ਹਾਂ ਰੀਅਲ ਲਾਈਫ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲ ਸਾਡੇ ਕੋਲੇ ਪਾਈਆਂ ਜਾਂਦੀਆਂ ਇੰਟਰਸੈਕਟਿੰਗ ਲਾਈਨਸ ਦੀ। ਸਾਡੇ ਕੋਲੇ ਕੀ ਹੈ ਕ੍ਰਾਸ ਪੁਆਇੰਟ ਆ, ਇੱਥੇ ਵੀ ਕੀ ਹੈ ਇੱਕ ਇੰਟਰਸੈਕਟਿੰਗ ਲਾਈਨ ਦਾ ਪੇੜ ਦਿਖਾ ਰਿਹਾ ਨਾ। ਹੋਰ ਵੀ ਬਹੁਤ ਸਾਰੀਆਂ ਇੰਟਰਸੈਕਟਿੰਗ ਲਾਈਨ ਸਾਡੀ ਜ਼ਿੰਦਗੀ ਦੇ ਵਿੱਚ ਪਾਈਆਂ ਜਾਂਦੀਆਂ, ਬਹੁਤ ਸਾਰੀਆਂ ਲਾਈਨਸ ਹੁੰਦੀਆਂ ਸਾਡੇ ਆਸੇ-ਪਾਸੇ। ਹੁਣ ਅਸੀਂ ਦੇਖਦੇ ਹਾਂ ਕਿ 2D ਸ਼ੇਪਸ ਦੇ ਵਿੱਚ ਸਾਡੇ ਕੋਲ ਇੰਟਰਸੈਕਟਿੰਗ ਲਾਈਨਸ ਕਿੱਥੇ-ਕਿੱਥੇ ਪਾਈਆਂ ਜਾਂਦੀਆਂ। ਧਿਆਨ ਨਾਲ ਦੇਖੋ, ਇਹ ਸਾਡੇ ਕੋਲੇ ਕੀ ਹੈ ਇੱਕ ਪੈਰਲੈਲੋਗ੍ਰਾਮ ਹੈ ਨਾ, ਇਹਦੀਆਂ ਅਸੀਂ ਸਾਈਡਸ ਦੇਖਦੇ ਹਾਂ ਹਨਾ, ਕੀ ਕਰ ਰਹੀਆਂ ਇੱਕ ਦੂਜੇ ਨੂੰ ਇੰਟਰਸੈਕਟ ਕਰ ਰਹੀਆਂ। ਇੱਥੇ ਕੀ ਆ ਇੱਕ ਸਾਡੇ ਕੋਲੇ ਇੰਟਰਸੈਕਟਿੰਗ ਲਾਈਨਸ ਮਿਲਦੀਆਂ। ਹੋਰ ਦੇਖੋ ਟ੍ਰੈਪੀਜ਼ੀਅਮ ਆ, ਇਹਦੀਆਂ ਸਾਈਡਸ ਦੇਖੋ ਹਨਾ, ਇਹ ਵੀ ਕੀ ਕਰ ਰਹੀਆਂ ਇੰਟਰਸੈਕਟ ਕਰ ਰਹੀਆਂ ਇੱਕ ਦੂਜੇ ਨੂੰ। ਹੋਰ ਦੇਖੋ ਸਾਡੇ ਕੋਲੇ ਟ੍ਰਾਈਐਂਗਲ ਆ, ਇਸ ਦੀਆਂ ਸਾਈਡਸ ਵੀ ਸਾਡੇ ਕੋਲ ਇੱਕ ਦੂਜੇ ਨੂੰ ਇੰਟਰਸੈਕਟ ਕਰ ਰਹੀਆਂ। ਸੋ ਇਸ ਤਰ੍ਹਾਂ ਇੰਟਰਸੈਕਟਿੰਗ ਲਾਈਨ ਸਾਡੇ ਕੋਲੇ ਬਹੁਤ ਸਾਰੀਆਂ ਪਾਈਆਂ ਜਾਂਦੀਆਂ। ਅੱਗੇ ਸਾਡੇ ਕੋਲੇ ਪਰਪੈਂਡੀਕੂਲਰ ਲਾਈਨਸ। ਪਰਪੈਂਡੀਕੂਲਰ ਲਾਈਨਸ ਕੀ ਹੁੰਦੀਆਂ ਧਿਆਨ ਨਾਲ ਦੇਖੋ, ਇੱਕ ਲਾਈਨ ਸਾਡੇ ਕੋਲੇ ਵਰਟੀਕਲ ਪੋਜੀਸ਼ਨ 'ਚ ਪਈ ਆ, ਇੱਕ ਹੌਰੀਜ਼ੌਂਟਲ ਪਈ ਆ, ਦੋਨੋਂ ਇੱਕ ਦੂਜੇ ਨੂੰ ਕੀ ਕਰ ਰਹੀਆਂ ਇੰਟਰਸੈਕਟ ਕਰ ਰਹੀਆਂ। ਪਰ
परपेंडिकुलर लाइन जो साडे कोल हुंदियां ये भी की हुंदियां इंटरसेक्टिंग लाइन्स हुंदियां पर इन्हां दी इक खास कंडीशन हुंदी कि किस कंडीशन नूं फॉलो करके ਅਸੀਂ ਕਹਿੰਦੇ ਆ कि परपेंडिकुलर है ये एक दूजे नूं एक पर्टिकुलर एंगल ते कट करदियां उस एंगल दा नाम की है 90 डिग्री सो परपेंडिकुलर लाइन्स हमेशा एक दूजे नूं 90 डिग्री एंगल ते की करदियां क्रॉस करदियां इंटरसेक्ट करदियां सारे पासे देखो सारे एंगल ये चारों दे चारों की ने 90 डिग्री सो ਅਸੀਂ ਹੁਣ ਧਿਆਨ ਨਾਲ ਦੇਖਿਆ ਜੋ ਸਾਡੇ ਕੋਲੇ CD ਲਾਈਨ ਆ ਤੇ ਸਾਡੇ ਕੋਲੇ MN ਲਾਈਨ ਆ ਇੱਕ ਦੂਜੇ ਨੂੰ ਕੀ ਨੇ ਪਰਪੈਂਡੀਕੁਲਰ ਨੇ ਇਹ ਇੱਕ ਦੂਜੇ ਨੂੰ O ਪੁਆਇੰਟ ਦੇ ਉੱਪਰ ਇੰਟਰਸੈਕਟ ਕਰ ਰਹੀ ਨੇ ਹੁਣ ਪਰਪੈਂਡੀਕੁਲਰ ਲਾਈਨਸ ਦੀ ਸਾਡੇ ਕੋਲ ਡੈਫੀਨੇਸ਼ਨ ਕੀ ਹੈ ਪਰਪੈਂਡੀਕੁਲਰ ਲਾਈਨਸ ਆ ਇੰਟਰਸੈਕਟਿੰਗ ਲਾਈਨ ਦੇਖੋ ਮੈਂ ਪਹਿਲਾਂ ਹੀ ਬੋਲਿਆ ਕਿ ਇੱਕ ਦੂਜੇ ਨੂੰ ਕੀ ਕਰਦੀਆਂ ਇੰਟਰਸੈਕਟ ਕਰਦੀਆਂ that form four right angles ਤੇ ਚਾਰ ਇਹ ਸਾਡੇ ਕੋਲੇ right angles produce ਕਰਦੀਆਂ ਇਸ ਦੇ ਨਾਲ ਚਾਰ ਐਂਗਲ ਸਾਡੇ ਕੋਲੇ 90 ਡਿਗਰੀ ਬਣ ਜਾਂਦੇ ਹਨ ਸੋ ਹੁਣ ਅਸੀਂ ਲਿਖਦੇ ਕਿੱਦਾਂ ਪਰਪੈਂਡੀਕੁਲਰ ਲਾਈਨਸ ਨੂੰ ਕਿੱਦਾਂ ਲਿਖਦੇ ਆ ਕਿ ਸਾਡੇ ਕੋਲੇ CD ਲਾਈਨ ਆ ਉਹ MN ਦੇ ਕੀ ਆ ਪਰਪੈਂਡੀਕੁਲਰ ਸੋ ਇਹ ਸਾਡੇ ਕੋਲੇ ਸਾਈਨ ਹੁੰਦਾ ਪਰਪੈਂਡੀਕੁਲਰਿਟੀ ਦਾ ਇਸ ਤਰ੍ਹਾਂ ਦਾ ਜਿਹੜਾ ਸਾਈਨ ਆ that means ਕਿ ਦੋਨੋਂ ਲਾਈਨਾਂ ਕੀ ਨੇ ਪਰਪੈਂਡੀਕੁਲਰ ਨੇ CD ਲਾਈਨ perpendicular to MN ਲਾਈਨ ਸੋ ਇਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਕੋਲੇ ਲਾਈਨਾਂ ਕੀ ਨੇ ਪਰਪੈਂਡੀਕੁਲਰ ਹੁਣ ਅਸੀਂ ਦੇਖਦੇ ਹਾਂ ਸਾਡੇ ਕੋਲੇ ਰੀਅਲ ਲਾਈਫ ਦੇ ਵਿੱਚ ਪਰਪੈਂਡੀਕੁਲਰ ਲਾਈਨ ਕਿੱਥੇ ਹੁੰਦੀਆਂ ਬਹੁਤ ਸਾਰੀਆਂ ਪਰਪੈਂਡੀਕੁਲਰ ਲਾਈਨਸ ਹੁੰਦੀਆਂ ਸਾਡੇ ਕੋਲੇ ਸੋ ਅਸੀਂ ਇਹਨਾਂ ਨੂੰ ਦੇਖਦੇ ਹਾਂ ਹੁਣ ਐਗਜ਼ਾਮਪਲ ਦੇ ਨਾਲ ਸਾਡੇ ਕੋਲ ਦੇਖੋ ਫੋਟੋ ਫਰੇਮ ਹੈ ਨਾ ਇਹਦੀਆਂ ਸਾਡੇ ਕੋਲੇ ਸਾਈਡਸ ਦੇਖੋ ਇੰਟਰਸੈਕਟ ਕਰ ਰਹੀਆਂ ਕਿੰਨੇ ਡਿਗਰੀ ਤੇ 90 ਡਿਗਰੀ ਤੇ ਨਾ ਬਿਲਕੁਲ ਪਰਪੈਂਡੀਕੁਲਰ ਪੋਜੀਸ਼ਨ 'ਚ ਪਈਆਂ ਅੱਗੇ ਸਾਡੇ ਕੋਲੇ ਕੀ ਹੈ ਇੱਕ ਹਾਊਸ ਹੈ ਹਾਊਸ ਦੇ ਵਿੱਚ ਦੇਖੋ ਧਿਆਨ ਨਾਲ ਇੱਥੇ ਕੀ ਦਿਖਾ ਰਹੀ ਹੈ ਅਸੀਂ ਪਰਪੈਂਡੀਕੁਲਰ ਲਾਈਨ ਦਿਖਾ ਰਹੀ ਹਾਂ ਉਹਦੀ ਵਾਲ ਤੇ ਰੂਫ ਕਿੰਨੇ ਡਿਗਰੀ ਦਾ ਐਂਗਲ ਬਣਾ ਰਹੀ ਹੈ 90 ਡਿਗਰੀ ਦਾ ਐਂਗਲ ਬਣਾ ਰਹੀ ਹੈ ਹੋਰ ਦੇਖੋ ਇਹ ਵੀ ਇੱਕ ਫਰੇਮ ਹੈ ਨਾ ਇਹਦੀ ਸਾਡੇ ਕੋਲ ਲੈਂਥ ਤੇ ਬ੍ਰੈਡਥ ਆਪਸ ਵਿੱਚ ਕਿੰਨੇ ਐਂਗਲ ਤੇ ਆ 90 ਡਿਗਰੀ ਤੇ ਆ ਸਾਡੇ ਕੋਲ ਇੱਕ ਟੀਵੀ ਹੈ ਟੀਵੀ ਦੀ ਲੈਂਥ ਬ੍ਰੈਡਥ ਵੀ ਆਪਸ ਵਿੱਚ ਕੀ ਆ ਪਰਪੈਂਡੀਕੁਲਰ ਆ ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਸਾਡੀ ਲਾਈਫ ਦੇ ਵਿੱਚ ਹੁੰਦੀਆਂ ਜੋ ਪਰਪੈਂਡੀਕੁਲਰ ਲਾਈਨਸ ਨੂੰ ਦਿਖਾਉਂਦੀਆਂ ਬਹੁਤ ਸਾਰੀਆਂ ਸਾਡੇ ਕੋਲ ਥਿੰਗਸ ਇਹੋ ਜਿਹੀਆਂ ਸਾਡੇ ਆਸੇ-ਪਾਸੇ ਹੁੰਦੀਆਂ ਹੁਣ ਅਸੀਂ 2D ਸ਼ੇਪਸ ਦੇ ਉੱਪਰ ਪਰਪੈਂਡੀਕੁਲਰ ਲਾਈਨਸ ਦੇਖਦੇ ਹਾਂ ਦੇਖੋ ਸਾਡੇ ਕੋਲ ਕੀ ਹੈ ਸਕੁਅਰ ਹੈ ਨਾ ਸਕੁਅਰ ਦੀ ਲੈਂਥ ਬ੍ਰੈਡਥ ਦੇਖੋ ਇਹ ਸਾਰੀਆਂ ਸਾਈਡਸ ਇੱਕੋ ਹੀ ਹੁੰਦੀਆਂ ਲੈਂਥ ਬ੍ਰੈਡਥ ਸੇਮ ਹੁੰਦੀ ਹੈ ਸੋ ਇਹਦੀਆਂ ਇੱਕ ਦੂਜੇ ਦੇ ਨਾਲ 90 ਡਿਗਰੀ ਦਾ ਐਂਗਲ ਬਣਾ ਰਹੀਆਂ ਸੋ ਸਾਡੇ ਸਕੁਅਰ ਦੇ ਚਾਰੋਂ ਐਂਗਲ ਕਿੰਨੇ ਹੁੰਦੇ ਆ 90 ਇਸ ਕਰਕੇ 90 ਹੁੰਦੀ ਆ ਕਿਉਂਕਿ ਇਹਦੀ ਲੈਂਥ ਬ੍ਰੈਡਥ ਕੀ ਹੁੰਦੀ ਆ ਇੱਕ ਦੂਜੇ ਨੂੰ ਪਰਪੈਂਡੀਕੁਲਰ ਹੁੰਦੀ ਹੈ ਸਾਡੇ ਕੋਲ ਇਹ ਰੈਕਟੈਂਗਲ ਆ ਗਈ ਇਸ ਦਾ ਵਿੱਚ ਦੇਖੋ ਇਹਦੀ ਲੈਂਥ ਤੇ ਬ੍ਰੈਡਥ ਕੀ ਹੁੰਦੀ ਇੱਕ ਦੂਜੇ ਨੂੰ ਪਰਪੈਂਡੀਕੁਲਰ ਹੁੰਦੀ ਹੈ 90 ਦੇ ਇਸ ਕਰਕੇ ਸਾਡੇ ਕੋਲ ਜੋ ਰੈਕਟੈਂਗਲ ਉਹਦਾ ਹਰੇਕ ਐਂਗਲ ਚਾਰੋਂ ਐਂਗਲ ਮਤਲਬ ਉਹਦੇ 90 ਡਿਗਰੀ ਦੇ ਹੁੰਦੇ ਆ ਅੱਗੇ ਸਾਡੇ ਕੋਲੇ ਹੈ ਰੋਮਬਸ ਇਹ ਵੀ ਕੀ ਹੁੰਦਾ ਇਹਦੀਆਂ ਵੀ ਸਾਡੇ ਕੋਲੇ ਸਾਈਡਸ ਕੀ ਹੁੰਦੀਆਂ ਪਰਪੈਂਡੀਕੁਲਰ ਹੁੰਦੀਆਂ ਕਲੀਅਰ ਅੱਗੇ ਅਸੀਂ ਦੇਖਦੇ ਹਾਂ ਸਾਡੇ ਕੋਲੇ ਇਹ ਟਾਈਪ ਹੁੰਦੀ ਆ ਕੰਕਰੈਂਟ ਲਾਈਨਸ ਇੱਥੇ ਦੋ ਲਾਈਨਸ ਦੀ ਗੱਲ ਨਹੀਂ ਹੋਏਗੀ ਕੰਕਰੈਂਟਸ ਦੇਖੋ ਪਰਪੈਂਡੀਕੁਲਰ ਵੀ ਦੋ ਲਾਈਨ ਸੀ ਸਾਡੇ ਕੋਲੇ ਪੈਰਲਲ ਵੀ ਕੀ ਸੀ ਦੋ ਲਾਈਨਾਂ ਸੀ ਨਾ ਹੁਣ ਸਾਡੇ ਕੋਲੇ ਗੱਲ ਕੀ ਆ ਗਈ ਕੰਕਰੈਂਟ ਲਾਈਨ ਇੰਟਰਸੈਕਟਿੰਗ ਲਾਈਨ ਕਿਸ ਨੂੰ ਕਿਹਾ ਸੀ ਜਦੋਂ ਦੋ ਲਾਈਨਾਂ ਇੰਟਰਸੈਕਟ ਕਰਦੀਆਂ ਸੀ ਬਟ ਜਦੋਂ ਦੋ ਤੋਂ ਜ਼ਿਆਦਾ ਲਾਈਨਾਂ ਇੰਟਰਸੈਕਟ ਕਰਦੀਆਂ ਨਾ ਦੋ ਤਿੰਨ ਤੋਂ ਵੱਧ ਤਾਂ ਫਿਰ ਅਸੀਂ ਕਹਿੰਦੇ ਹਾਂ ਉਹ ਲਾਈਨਾਂ ਕੀ ਹੋ ਜਾਂਦੀਆਂ ਕੰਕਰੈਂਟ ਹੋ ਜਾਂਦੀਆਂ ਦੋ ਤੋਂ ਵੱਧ ਗਈਆਂ ਫਿਰ ਕੰਕਰੈਂਟ ਹੋ ਜਾਂਦੀਆਂ ਨਾ ਹੁਣ ਦੇਖੋ ਕੰਕਰੈਂਟ ਲਾਈਨਸ ਕੀ ਹੁੰਦੀਆਂ ਧਿਆਨ ਨਾਲ ਦੇਖੋ ਲਾਈਨਾਂ ਕਿੰਨੀਆਂ ਲਾਈਨਾਂ ਤਿੰਨ ਤੋਂ ਜ਼ਿਆਦਾ ਹਨਾ ਤਾਂ ਜਦੋਂ ਲਾਈਨਾਂ ਸਾਰੀਆਂ ਇੱਕੋ ਪੁਆਇੰਟ ਵਿੱਚ ਦੀ ਲੰਘਦੀਆਂ ਕਿੰਨੀਆਂ ਲਾਈਨਾਂ ਤਿੰਨ ਤੋਂ ਜ਼ਿਆਦਾ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਦੇਖੋ ਦੋ ਲਾਈਨਾਂ ਇੰਟਰਸੈਕਟ ਕਰਦੀਆਂ ਤਾਂ ਇੰਟਰਸੈਕਟਿੰਗ ਹੋ ਗਈਆਂ ਉਸ ਤੋਂ ਬਾਅਦ ਤਿੰਨ ਆ ਗਈਆਂ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਫਿਰ ਕੀ ਬਣ ਗਈਆਂ ਉਹ ਕੰਕਰੈਂਟ ਬਣ ਗਈਆਂ ਔਰ ਇੱਕ ਪੁਆਇੰਟ ਵਿੱਚ ਦੀ ਲੰਘ ਰਹੀਆਂ ਉਸ ਪੁਆਇੰਟ ਦਾ ਅਸੀਂ ਇੱਕ ਨਾਂ ਰੱਖਤਾ A ਪੁਆਇੰਟ ਰੱਖਤਾ ਹਨਾ ਸੋ ਇਹ ਕੰਕਰੈਂਟ ਲਾਈਨਾਂ ਹੁੰਦੀਆਂ ਸੋ ਕੰਕਰੈਂਟ ਲਾਈਨਾਂ ਕੀ ਨੇ ਧਿਆਨ ਨਾਲ ਦੇਖੋ 3 2 ਨਹੀਂ ਹੈ 3 ਹੈ ਨਾ 3 or more lines are said to be congruent if all of them pass through the same point ਇੱਕ point ਵਿੱਚ ਦੀ ਲੰਘਦੀਆਂ and point is called the point of concurrence of the given lines so ਇਸ point ਨੂੰ ਕਹਿੰਦੇ ਹਾਂ ਅਸੀਂ point of concurrence ਹੁਣ ਅਸੀਂ ਰੀਅਲ ਲਾਈਫ ਦੇ ਵਿੱਚ ਕੰਕਰੈਂਟ ਲਾਈਨਸ ਦੇਖਦੇ ਹਾਂ ਕਿੱਥੇ ਕਿੱਥੇ ਪਾਈਆਂ ਜਾਂਦੀਆਂ ਧਿਆਨ ਨਾਲ ਦੇਖੋ ਇੱਕ ਹੀ ਹੈ ਮੇਰੇ ਕੋਲ ਇੱਕ ਵੀਲ ਹੈ ਹਨਾ ਵੀਲ ਦੇ ਵਿੱਚ ਦੇਖੋ ਬਹੁਤ ਸਾਰੀਆਂ ਵਾਇਰਸ ਹੁੰਦੀਆਂ ਇੱਕ ਦੂਜੇ ਨੂੰ ਕਰ ਰਹੀਆਂ ਕ੍ਰਾਸ ਕਰ ਰਹੀਆਂ ਨਾ ਇੱਕ ਕਾਮਨ ਪੁਆਇੰਟ ਦੇ ਉੱਪਰ ਸੋ ਇੱਕ ਹੀ ਸਾਡੇ ਕੋਲੇ ਕੰਕਰੈਂਟ ਲਾਈਨਸ ਦਿਖਾ ਰਿਹਾ ਨਾ ਵੀਲ
ਹੋਰ ਦੇਖੋ ਸਾਡੇ ਕੋਲ ਫਲੈਗ ਆ, ਫਲੈਗ ਦੇ ਵਿੱਚ ਵੀ ਕੀ ਬਣਿਆ ਹੋਇਆ, ਇੱਕ ਵੀਲ ਬਣਿਆ ਹੋਇਆ। ਸੋ ਇਹ ਵੀਲ ਵੀ ਕੀ ਹੈ, ਇਹਦੇ ਵਿੱਚ 24 ਇਸ ਤਰ੍ਹਾਂ ਦੀਆਂ ਲਾਈਨਸ ਹੁੰਦੀਆਂ ਨਾ। ਸੋ ਇਹ ਵੀ ਕੀ ਹੈ ਸਾਡੇ ਕੋਲੇ ਕੌਨਕਰੈਂਟ ਲਾਈਨ ਦਿਖਾ ਰਿਹਾ, ਕਿਉਂਕਿ ਲਾਈਨਾਂ ਤਿੰਨ ਤੋਂ ਵੱਧ ਆ ਨਾ, ਇਹਦੇ 24 ਲਾਈਨਸ ਨੇ, 3 ਤੋਂ ਜ਼ਿਆਦਾ ਨੇ। ਸੋ ਇਹ ਵੀ ਕਿਹੜੀਆਂ ਲਾਈਨਾਂ ਹੋ ਗਈਆਂ, ਕੌਨਕਰੈਂਟ ਲਾਈਨਸ ਹੋ ਗਈਆਂ ਨੇ। ਸੋ ਇਸ ਤਰ੍ਹਾਂ ਅਸੀਂ ਇਸ ਲੈਕਚਰ ਦੇ ਵਿੱਚ ਦੇਖਿਆ ਕਿ ਸਾਡੇ ਕੋਲੇ ਜੋ ਲਾਈਨਾਂ, ਇਹਨਾਂ ਦੇ ਵਿੱਚ ਆਪਸ ਵਿੱਚ ਰਿਲੇਸ਼ਨ ਪਾਇਆ ਜਾਂਦਾ, ਇਹਨਾਂ ਦੀ ਪੋਜੀਸ਼ਨ ਦੇ ਹਿਸਾਬ ਦੇ ਨਾਲ ਇਹਨਾਂ ਦਾ ਨਾਂ ਰੱਖਿਆ ਜਾਂਦਾ। ਪਰ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਥੈਂਕ ਯੂ।